ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪ੍ਰਮਾਤਮਾ ਨੇ ਜੋ ਸਿੱਧ ਦਿੱਤਾ ਹੈਗਾ, ਇਹਦੀਆਂ ਨਸ ਨਾੜਾਂ ਕਈ ਵਾਰੀ ਬਲੌਕ ਹੋ ਜਾਂਦੀਆਂ ਹੈਗੀਆਂ, ਸਾਨੂੰ ਸਵਾਸ ਲੈਣ ਦੇ ਵਿੱਚ ਤੰਗੀ ਹੁੰਦੀ ਆ, ਸਾਡੇ ਬਲਗਮ ਹੋ ਜਾਂਦੀ ਆ, ਜਾਂ ਸਾਨੂੰ ਜਿਹੜਾ ਹੈਗਾ ਆ ਇੰਨੀ ਜ਼ਿਆਦਾ ਰੇਸ਼ਾ ਹੋ ਜਾਂਦੀ ਹੈਗੀ ਆ ਕਿ ਸਾਨੂੰ ਸਵਾਸ ਲੈਣੇ ਔਖੇ ਹੋ ਜਾਂਦੇ ਆ। ਆਪਾਂ ਨਾੜੀ ਸ਼ੋਧਨ ਕਰ ਸਕਦੇ ਹਾਂ, ਛਾਤੀ ਦੇ ਵਿੱਚ ਸਾਰੀਆਂ ਪ੍ਰੋਬਲਮ ਦੂਰ ਹੁੰਦੀਆਂ ਨੇ। ਬਹੁਤ ਸੌਖਾ ਤਰੀਕਾ ਹੈ ਜੀ ਕਿ ਤੁਸੀਂ ਇਸ ਤਰ੍ਹਾਂ ਕਰਨਾ, ਦੋਨੇ ਹੱਥਾਂ ਦੇ ਨਾਲ ਜੋੜ ਕੇ ਸਵਾਸ ਭਰੀ ਚਲੋ, ਛੱਡੀ ਚਲੋ। ਫਿਰ ਇਸ ਤਰ੍ਹਾਂ ਉੱਪਰ ਪੂਰੀਆਂ ਬਾਹਾਂ ਸਿੱਧੀਆਂ ਉੱਪਰੋਂ ਥੱਲੇ ਨੂੰ ਲੈ ਕੇ ਉਹਦੇ ਜ਼ੋਰ ਦੇ ਨਾਲ ਸਵਾਸ ਦੋਨਾਂ ਨਸਾਂ ਰਾਹੀਂ ਬਾਹਰ ਕੱਢੋ। ਇਸ ਤਰੀਕੇ ਨਾਲ ਕਰਨ ਦੇ ਨਾਲ ਤੁਹਾਡੇ ਨਾੜੀ ਸ਼ੋਧਨ ਜਿਹੜਾ ਸੀ ਬਿਲਕੁਲ ਠੀਕ ਹੋਏਗਾ। ਫਿਰ ਤੁਸੀਂ ਨੱਕ ਸੱਜੀ ਨਸ ਬੰਦ ਕਰ ਲਈ, ਸੱਜਾ ਹੱਥ ਤੁਹਾਡਾ ਖੱਬਾ ਹੱਥ ਜਿਹੜਾ ਸੀਗਾ ਗਿਆਨ ਮੁਦਰਾ ਦੇ ਵਿੱਚ ਆ, ਇਸ ਨੂੰ ਸਵਾਸ ਨੂੰ ਭਰ ਕੇ ਇੱਧਰ ਦੀ ਬਾਹਰ ਕੱਢੀ ਚੱਲੋ। ਫਿਰ ਇੱਧਰ ਦੀ ਕਦੇ ਵੀ ਤੁਹਾਡੇ ਨੱਕ ਨਾਸਾਂ ਦੇ ਰਾਹੀਂ ਸਵਾਸ ਦਾ ਪ੍ਰੋਬਲਮ ਨਹੀਂ ਆਏਗੀ, ਕੋਈ ਹੱਡੀ ਨਹੀਂ ਵਧੇਗੀ, ਕਦੇ ਤੁਹਾਡਾ ਕੁਝ ਵੀ ਨੱਕ ਦਾ ਪ੍ਰੈਸ਼ਰ ਨਹੀਂ ਹੋਏਗਾ, ਗਲੇ ਦਾ ਪ੍ਰੈਸ਼ਰ ਨਹੀਂ ਹੋਏਗਾ, ਤੁਹਾਡੀ ਛਾਤੀ ਦੇ ਵਿੱਚ ਦਰਦ ਨਹੀਂ ਰਹੇਗਾ, ਬਿਲਕੁਲ ਨਾੜੀ ਸ਼ੋਧਨ ਸਹੀ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ